पंजाबी टीवी जज्बा कुछ बदलण दा। सत श्री अकाल जी, वर्ल्ड पंजाबी टीवी तुसीं वेख रहे हो जी। मैं अमर, 26 तरीक यानी कि 26 जनवरी नूं लाल किले की हिंसा नूं लैके साडे कोल अहम जानकारी है, वड्डी खबर है तस्वीरां दे नाल। पर वड्डी खबर तुहानूं विखा दिंदे हां, फोरेंसिक टीम ने खुलासा किया है लाल किला हिंसा मामले लैके। वड्डी खबर तुहानूं विखा रहे हैं, फोरेंसिक टीम ने दरअसल खुलासा किया हैगा। खुलासा की है वी तुहानूं विखावांगे। कई लोगों दीआं फोटोआं दिल्ली पुलिस नूं सौंपियां हन। फोरेंसिक टीम जड़ी है, गुजरात की विशेष फोरेंसिक टीम ने वीडियो तैयार की है ते लाल किले ते हिंसा करन वाले दी पछाण की गई है। दिल्ली पुलिस को फोरेंसिक टीम ने पूरी जानकारी सौंप दी है। लाल किला हिंसा मामले दे विच जांच टीम एक्शन दे विच आ चुकी है। कई लोगों के इहदे च नाम ने, एक सिंगर का भी नाम हैगा, वह भी खुलासा असीं करांगे जल्द। वो सिंगर कौन है, जड़े लोग ये वीडियो देख रहे हैं अंत तक, वीडियो देखना काफ़ी ज़्यादा जरूरी है। तो लगातार चाहवांगे तुसीं इसनूं शेयर करो, कमेंट सैशन दे विच भी तुसीं लगातार कमेंट अपने पा सकदे हो कि दिशा सही तरीके नाल चल रही है जां फिर दिशा तो तुसीं संतुष्ट हो जां फिर नहीं। ये तमाम चीज़ां तुसीं कमेंट सैशन दे विच भी पा सकदे हो। वड्डी खबर लगातार तुहानूं विखा रहे, कुछ लोगों के नाम भी सामने आ चुके ने। ते दूजे पासे नीचे नंबर भी चलावांगे, जदों तस्वीरां चलावांगे नीचे नंबर भी चलावांगे। उन्हां नंबरां ते तुसीं कॉल करके अपनी राय भी देनी है। हालांकि जल्द तो जल्द तुसी लाइक सब्सक्राइब भी करो चैनल ते शेयर भी करो इस वीडियो नू। वड्डी खबर लगातार तुहानूं विखा रहे हैं लाल किला हिंसा मामले लैके। वड्डी खबर, फोरेंसिक टीम, गुजरात विशेष फोरेंसिक टीम ने वीडियो तैयार की हैगी है। चाहवांगे वीडियो भी दिखाई जाए ते दो तस्वीरां तुहानूं विखावांगे, एक पासे वड्डी खबर ते दूजे पासे वो वीडियो जिहदी असीं गल कर रहे हैं। उस वीडियो दे विच कौन कौन है वो भी तुहानूं दस्सांगे। पर एक चेहरा सब तो खास, उस चेहरे का भी जिक्र असीं करांगे। सिंगर है ते कई बार स्टेज ते जाके उस सिंगर ने किसानां नूं संबोधित भी किया है। किसानी झंडे दे हेठा जाके उस सिंगर ने कई बार सरकारां ते भी लाणतां पाईआं। पर हुण जिहड़ी गुजरात तो फोरेंसिक टीम है उसने फिलहाल उन्हां दी तस्वीर नूं भी इन्हां संदिग्ध व्यक्तियों की श्रेणी च पा दिता हैगा। तमाम चेहरे तुसीं देख सकते हो ते सिंगर निकू दी असीं गल कर रहे हैं। तुसीं देख सकते हो गायक इंद्रजीत निकू की भी तस्वीर ये मौजूद है। बाकी तमाम संदिग्ध लाल किले की हिंसा लैके वड्डी खबर तुहानूं विखा रहे हैं। हालांकि कई चेहरे असी ब्लर भी किए ने क्योंकि महिलावां तो लैके कुछ अजे चेहरे ने जड़े फिलहाल साढ़े सूत्र कह रहे हैं कि उन्होंने फिलहाल पुलिस ये कह रही है कि उन्होंने नाम फिलहाल गलती दे नाल उन्होंने तस्वीर जी गलती दे नाल पाई गई। इस करके असी सही पत्रकारिता करते हुए उन्होंने चेहरे को ब्लर कर रहे हैं। पर निकू का नाम इत्थे हैगा, गायक इंद्रजीत निकू सने कई लोगों दी फोटो दिल्ली पुलिस को सौंपियां गई हैं। रुरलू सिंह, सतनाम पन्नू ते गायक इंद्रजीत निकू सने कई लोगों दी फोटो दिल्ली पुलिस को सौंपियां गई हैं। खास तकनीक के जरिए मुलजमान की पछाण की गई है। दरअसल फोरेंसिक टीम जड़ी हुंदी है खास तकनीक का तकनीक नाल जांच करती है। उत्थे लाल किले दे आले दुआले काफ़ी तरह के सीसीटीवी कैमरे लगे हुए ने जिन्हां दी बिना ते सोशल मीडिया ते जिहड़ियां तस्वीरां वायरल हुई हैं। पूरी पड़ताल करके ये फिलहाल खाका जिहड़ा हैगा तैयार किया है फोरेंसिक टीम ने, गुजरात दी विशेष फोरेंसिक टीम ने एक खाका तैयार किया है। ये तस्वीरां कई लोगों दीआं तस्वीरां ने, हालांकि तस्वीरां दे विच तुसीं देख सकदे हो कि कई अनगिनत चेहरे इहदे च नज़र आ रहे हैं। हालांकि चाहवांगे फुल तस्वीरां हुण दिखाईआं जाण ताकि लोग भी देख लैन कि किहड़े चेहरे ने जिन्हां दी असीं भी गल कर रहे हैं। फिलहाल हुण सवाल यह है कि वाकई शरारती तत्व सन जां फिर दीप सिद्धू, हालांकि इस मामले के तहत लाल किला हिंसा के मामले के विच उन्हों भी फिलहाल 7 दिनों की, फिर उस तो बाद 7 दिनों की होर रिमांड पर भेजा गया। तो अपनी टीम नूं चाहवांगे पूरी तस्वीरां दिखाईआं जाण। तो जिहड़ी तस्वीरां तुसीं देख रहे हो ये फुल तस्वीरां तुहानूं दिखावांगे। तो तस्वीरां दे विच तुसीं देखोगे कि कौन कौन चेहरा इहदे च शामिल किया गया। ये तस्वीरां जिहदी असीं गल कर रहे हैं तुसीं देख सकते हो कि किन्नियां तस्वीरां फिलहाल इहदे च शामिल कीतियां गईआं हन। पर एक चेहरा खास तुसीं देख सकते हो, निकू जड़ा सिंगर हैगा, गायक हैगा पंजाब दा, इंद्रजीत निकू सने कईआं दे नाम इहदे च शामिल किए गए। तो बकायदा तस्वीर भी इहदे च खास तौर पर पाई गई हैगी है। लाल किले की हिंसा नूं लैके तमाम खुलासा जड़ा है फोरेंसिक जांच टीम करती हुई नज़र आ रही है। गुजरात की विशेष फोरेंसिक टीम ने वीडियो तैयार की है, वीडियो तुहानूं विखा रहे हैं। लाल किले से हिंसा करन वाले की पछाण की गई है। दिल्ली पुलिस को फोरेंसिक टीम ने पूरी जानकारी सौंप दी है।
ਤੁਸੀਂ ਦਿਖਾ ਰਹੇ ਤਸਵੀਰਾਂ ਦੱਸਿਆ ਜਾ ਰਿਹਾ ਕਿ 26 ਤਰੀਕ ਨੂੰ ਲਾਲ ਕਿਲੇ ਦੇ ਅੰਦਰ ਹੋਏ ਹੰਗਾਮੇ ਨਾਲ ਸੰਬੰਧਿਤ ਹੰਗਾਮੇ ਦੇ ਚਿਹਰੇ ਦੀ ਪਛਾਣ ਕੀਤੀ ਗਈ ਹੈ। ਹੰਗਾਮੇ ਦੇ ਚਿਹਰਿਆਂ ਦੀ ਪਛਾਣ ਤੁਹਾਨੂੰ ਵਿਖਾ ਰਹੇ ਹਾਂ। ਫਿਲਹਾਲ ਇਹ ਗੁਜਰਾਤ ਦੀ ਵਿਸ਼ੇਸ਼ ਫੋਰੈਂਸਿਕ ਟੀਮ ਨੇ ਇਹ ਖੁਲਾਸਾ ਕੀਤਾ ਹੈ ਜਿਹੜਾ ਤੁਹਾਨੂੰ ਵਿਖਾ ਰਹੇ ਹਾਂ। ਉਹ ਤਸਵੀਰਾਂ ਵੀ ਜਿਹਦਾ ਅਸੀਂ ਜ਼ਿਕਰ ਕਰ ਰਹੇ ਹਾਂ, ਅੰਦਰ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਦੂਜੀ ਵਿੰਡੋ ਦੇ ਵਿੱਚ। ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਹੈਗੇ ਹੋ ਕਿ ਕਿਵੇਂ ਪੂਰਾ ਮਾਮਲਾ ਉਸ ਸਮੇਂ ਸਾਹਮਣੇ ਆਇਆ ਸੀ। ਅਤੇ ਹਾਲਾਂਕਿ CCTV ਕੈਮਰੇ ਵੀ ਉੱਥੇ ਲੱਗੇ ਨੇ, ਮੀਡੀਆ ਨੇ ਉੱਤੇ ਜਿਹੜੀ ਕਵਰੇਜ ਕੀਤੀ ਹੈ ਜਾਂ ਫਿਰ ਅਸੀਂ ਵੀ ਉੱਥੇ ਮੌਜੂਦ ਸਨ ਉਸ ਸਮੇਂ, ਅਤੇ ਦੂਜੇ ਪਾਸੇ CCTV ਕੈਮਰੇ ਦੀ ਤਸਵੀਰਾਂ ਨੂੰ ਵੀ ਸਬੂਤਾਂ ਦੇ ਤੌਰ 'ਤੇ ਧਿਆਨ ਦੇ ਵਿੱਚ ਰੱਖਦੇ ਆ। ਇਹ ਤਮਾਮ ਚਿਹਰਿਆਂ ਦੀ ਪਛਾਣ ਕੀਤੀ ਗਈ ਹੈ, ਜਿਹੜੇ ਜਿਹੜੇ ਉੱਥੇ ਮੌਜੂਦ ਸਨ ਸਾਰਿਆਂ ਦਾ ਇੱਕ ਖਾਕਾ ਤਿਆਰ ਕੀਤਾ ਗਿਆ ਹੈਗਾ, ਸਾਰਿਆਂ ਦੀ ਪ੍ਰੋਫਾਈਲ ਤਿਆਰ ਕੀਤੀ ਗਈ ਹੈਗੀ ਹੈ। ਅਤੇ ਫਿਲਹਾਲ ਹੁਣ ਅਗਲਾ ਚੈਲੇਂਜ ਹੋਵੇਗਾ, ਫੋਰੈਂਸਿਕ ਟੀਮ ਦਾ ਕੰਮ ਤਾਂ ਹੋ ਗਿਆ, ਦਿੱਲੀ ਪੁਲਿਸ ਦਾ ਅਗਲਾ ਕੰਮ ਹੋਵੇਗਾ ਇਹਨਾਂ ਦੀ ਗ੍ਰਿਫਤਾਰੀ। ਅਤੇ ਫਿਲਹਾਲ ਵਾਕਈ ਇਹ ਇੱਕ ਵੱਡਾ ਸਵਾਲ ਹੈ ਕਿ ਜਾਂਚ ਕਿਸ ਤਰ੍ਹਾਂ ਮੁਕੰਮਲ ਕੀਤੀ ਗਈ। ਵਾਕਈ CCTV ਕੈਮਰੇ ਜਾਂ ਫਿਰ ਆਮ ਸੋਸ਼ਲ ਮੀਡੀਆ 'ਤੇ ਜਿਹੜੀਆਂ ਤਸਵੀਰਾਂ 26 ਤਰੀਕ ਦੇ ਮੌਕੇ 'ਤੇ ਜਿਹੜੀਆਂ ਵਾਇਰਲ ਹੋਈਆਂ ਸਨ, ਉਸ ਬਿਨਾ 'ਤੇ ਇਹ ਪੂਰਾ ਖਾਕਾ ਤਿਆਰ ਕੀਤਾ ਗਿਆ? ਵਾਕਈ ਇਹ ਲੋਕ ਉਹ ਨੇ ਜਿਨ੍ਹਾਂ ਨੇ ਦੰਗਾ ਕੀਤਾ? ਇਹ ਵੀ ਇੱਕ ਵੱਡਾ ਸਵਾਲ ਹੈ। ਵਾਕਈ ਇਹ ਜਿਹੜੇ ਲੋਕ ਹਨ ਇਹ ਦੀਪ ਸਿੱਧੂ ਦੇ ਨਾਲ ਸੰਬੰਧਿਤ ਹਨ ਸਨ ਜਾਂ ਫਿਰ ਵਾਕਈ ਕਿਸਾਨੀ ਅੰਦੋਲਨ ਨਾਲ ਜੁੜੇ ਲੋਕ ਸਨ ਜਿਹੜੇ ਉੱਪਰ ਗਏ, ਜਾਂ ਫਿਰ ਵਾਕਈ ਇਹ ਸ਼ਰਾਰਤੀ ਲੋਕ ਸਨ? ਇਸ ਤਰ੍ਹਾਂ ਦੇ ਤਮਾਮ ਸਵਾਲਾਤ ਨੇ ਜਿਨ੍ਹਾਂ ਦਾ ਜਵਾਬ ਜਿਹੜਾ ਹੈ ਉਹ ਫਿਲਹਾਲ ਆਉਣ ਵਾਲੇ ਸਮੇਂ ਦੇ ਵਿੱਚ ਹੀ ਸਾਫ਼ ਹੋ ਸਕਦਾ ਹੈ। ਪਰ ਇਹ ਉਹ ਤਸਵੀਰ 26 ਤਰੀਕ ਦੀ ਜਦੋਂ ਵਰਲਡ ਪੰਜਾਬੀ ਦੀ ਟੀਮ ਅੰਦਰ ਗਈ ਸੀ, ਅਤੇ ਅੰਦਰ ਤੋਂ ਅਸੀਂ ਇਹ ਪੂਰਾ ਜੋ ਵੀ ਇੱਥੇ ਚੱਲ ਰਿਹਾ ਸੀ, ਹੰਗਾਮਾ ਚੱਲ ਰਿਹਾ ਸੀ ਜਾਂ ਫਿਰ ਪੁਲਿਸ ਦੇ ਨਾਲ ਪ੍ਰਦਰਸ਼ਨਕਾਰੀਆਂ ਦਾ ਟਾਕਰਾ ਹੋਇਆ ਸੀ, ਉਹ ਫਿਲਹਾਲ ਕਵਰੇਜ ਦੀ ਤਸਵੀਰ ਵੀ ਅਸੀਂ ਦਿਖਾ ਰਹੇ ਹਾਂ। ਨਾਲ ਨਾਲ ਇਹ ਜਿਹੜੀ ਥਿਊਰੀ ਹੈਗੀ ਹੈ ਇਹ ਫਿਲਹਾਲ ਫੋਰੈਂਸਿਕ ਟੀਮ ਨੇ ਤਿਆਰ ਕੀਤੀ ਹੈ। ਹਾਲਾਂਕਿ ਜਿੰਨੇ ਵੀ ਲੋਕ ਸਾਡੇ ਨਾਲ ਜੁੜੇ ਨੇ ਸਾਰਿਆਂ ਨੂੰ ਅਸੀਂ ਅਪੀਲ ਕਰ ਰਹੇ ਹਾਂ ਕਿ ਤੁਸੀਂ ਇਸ 'ਤੇ ਕਾਲ ਕਰ ਸਕਦੇ ਹੋ, 9971700672 ਇਹ ਸਾਡਾ ਨੰਬਰ ਹੈ। ਇਸ ਨੰਬਰ 'ਤੇ ਤੁਸੀਂ ਕਾਲ ਕਰਕੇ ਆਪਣੀ ਰਾਏ ਦੇ ਸਕਦੇ ਹੋ, +91 ਸਾਡਾ ਨੰਬਰ ਹੈਗਾ। ਅਤੇ ਹੋਰ ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ ਫਿਲਹਾਲ ਲਾਲ ਕਿਲੇ ਦੀਆਂ, ਅਤੇ ਤਮਾਮ ਤਸਵੀਰਾਂ ਦੇ ਵਿੱਚ ਤੁਸੀਂ ਦੇਖੋਗੇ ਕਿ ਕਿਵੇਂ ਦਾ ਉਸ ਸਮੇਂ ਮਾਹੌਲ ਸੀ, ਅਤੇ ਫੋਰੈਂਸਿਕ ਟੀਮ ਨੇ ਆਖਰ ਕਿਉਂ ਇਹਨਾਂ ਦੀ ਪਛਾਣ ਕੀਤੀ, ਅਤੇ ਮੁੱਖ ਤੌਰ 'ਤੇ ਕਿਸ ਤਰ੍ਹਾਂ ਦੇ ਪੈਰਾਮੀਟਰਸ ਸਨ ਅਤੇ ਕਿਸ ਤਰ੍ਹਾਂ ਦੀ ਜਾਂਚ ਹੁੰਦੀ ਹੈ ਉਸ ਬਾਰੇ ਵੀ ਅਸੀਂ ਪੜਤਾਲ ਕਰ ਰਹੇ ਹਾਂ। ਅਤੇ ਜਾਂਚ ਦਾ ਹਾਲਾਂਕਿ ਜਿਹੜਾ ਪੂਰਾ ਪ੍ਰੋਸੈਸ ਹੁੰਦਾ ਫੋਰੈਂਸਿਕ ਟੀਮ ਦਾ ਉਹ ਇਹੀ ਹੁੰਦਾ, ਜਾਂ ਤਾਂ ਮੁੱਖ ਮੁਲਜ਼ਮ ਜਿਹੜੇ ਗ੍ਰਿਫਤਾਰ ਹੁੰਦੇ ਨੇ ਉਹਨਾਂ ਤੋਂ ਪੁੱਛਿਆ ਜਾਂਦਾ ਕਿ ਹਾਂ ਤੁਹਾਡੇ ਨਾਲ ਕੌਣ ਕੌਣ ਸੀ, ਉਹ ਨਾਮ ਦੇ ਖੁਲਾਸੇ, ਜਿਵੇਂ ਕਿ ਇਕਬਾਲ ਅਤੇ ਦੂਜੇ ਪਾਸੇ ਦੀਪ ਸਿੱਧੂ ਹਿਰਾਸਤ ਦੇ ਵਿੱਚ ਹੋਇਆ। ਅਤੇ ਫਿਲਹਾਲ ਬਾਕੀਆਂ ਦੀ ਗੱਲ ਕੀਤੀ ਜਾਵੇ, ਯਕੀਨਨ ਜਿਹੜੀ ਸੋਸ਼ਲ ਮੀਡੀਆ 'ਤੇ ਆਮ ਤਸਵੀਰਾਂ ਵਾਇਰਲ ਹੋਈਆਂ ਜਾਂ ਫਿਰ ਉੱਥੇ CCTV ਕੈਮਰੇ ਲੱਗੇ ਸਨ ਜਾਂ ਫਿਰ ਨਿਊਜ਼ ਚੈਨਲਸ ਜਿੰਨੇ ਵੀ ਉੱਥੇ ਪਹੁੰਚੇ ਸਨ ਉਹਨਾਂ ਨੇ ਜੋ ਵੀ ਸਿਨੈਰੀ ਉੱਥੇ ਹੋਇਆ, ਜੋ ਵੀ ਹੰਗਾਮਾ ਹੋਇਆ, ਸਾਰਾ ਕੈਪਚਰ ਕੀਤਾ, ਉਹ ਵੀ ਫਿਲਹਾਲ ਆਮ ਤੌਰ 'ਤੇ ਜਿਹੜੀਆਂ ਟੀਮਾਂ ਹੁੰਦੀਆਂ ਉਹ ਫਿਲਹਾਲ ਤਮਾਮ ਵੀਡੀਓਜ਼ ਦੇਖਦੀਆਂ ਨੇ, ਤਮਾਮ ਟੀਮਾਂ ਇਹਨਾਂ ਦੀਆਂ ਉੱਥੇ ਮੌਕੇ 'ਤੇ ਮੌਜੂਦ ਹੁੰਦੀਆਂ, ਪੂਰਾ ਇੱਕ ਪੈਨਲ ਬਣਿਆ ਹੁੰਦਾ, ਪੂਰੀ ਇੱਕ ਟੀਮ ਹੁੰਦੀ ਹੈ, ਬਕਾਇਦਾ ਸਕਰੀਨ 'ਤੇ ਤਮਾਮ ਤਸਵੀਰਾਂ ਚੱਲਦੀਆਂ ਨੇ ਕਿ ਹਾਂ ਲਾਲ ਕਿਲੇ ਦੇ ਵਿੱਚ ਇਸ ਸਮੇਂ ਹੋਇਆ। ਅਤੇ ਬਕਾਇਦਾ ਹਾਈ ਟੈਕਨੋਲੋਜੀ ਦੇ ਕੁਛ ਕੈਮਰੇ ਇਕਿਊਪਮੈਂਟਸ ਹੁੰਦੇ ਨੇ ਇਹਨਾਂ ਦੇ ਕੋਲ, ਜਿਨ੍ਹਾਂ ਦੇ ਨਾਲ ਇੱਕ ਜੇ ਚਿਹਰਾ ਜੇ ਦੂਰ ਤੋਂ ਵੀ ਦਿਖ ਰਿਹਾ, 100 ਮੀਟਰ ਤੋਂ ਵੀ ਦਿਖ ਰਿਹਾ, ਉਸਨੂੰ ਜ਼ੂਮ ਇਨ ਕਰਕੇ ਉਸ ਚਿਹਰੇ ਦਾ ਸਕਰੀਨਸ਼ੋਟ ਲੈ ਕੇ ਫਿਲਹਾਲ ਇੱਕ ਪ੍ਰੋਫਾਈਲ ਜਿਵੇਂ ਕਿ ਤੁਹਾਨੂੰ ਦਿਖਾ ਰਹੇ ਹਾਂ ਇਹ ਫਿਲਹਾਲ ਫੋਰੈਂਸਿਕ ਟੀਮ ਨੇ ਤਿਆਰ ਕੀਤੀ ਹੈ ਜਿਹੜੀ ਤੁਸੀਂ ਦੇਖ ਰਹੇ ਹੋ। ਪਰ ਇੱਕ ਚਿਹਰਾ ਜਿਹੜਾ ਸਭ ਤੋਂ ਖਾਸ, ਨਿੱਕੂ ਦੀ ਗੱਲ ਕਰ ਰਹੇ ਹਾਂ, ਅਤੇ ਇੰਦਰਜੀਤ ਨਿੱਕੂ ਸਣੇ ਕਈ ਲੋਕਾਂ ਦੀਆਂ ਫੋਟੋਆਂ ਦਿੱਲੀ ਪੁਲਿਸ ਨੂੰ ਫਿਲਹਾਲ ਸੌਂਪੀਆਂ ਗਈਆਂ ਨੇ। ਖਾਸ ਕਰ ਤਰੀਕੇ ਜ਼ਰੀਏ ਮੁਲਜ਼ਮਾਂ ਦੀ ਪਛਾਣ ਕੀਤੀ ਗਈ ਹੈ। ਗੁਜਰਾਤ ਦੀ ਵਿਸ਼ੇਸ਼ ਫੋਰੈਂਸਿਕ ਟੀਮ ਨੇ ਵੀਡੀਓ ਤਿਆਰ ਕੀਤੀ ਹੈ ਲਾਲ ਕਿਲੇ 'ਤੇ ਹਿੰਸਾ ਕਰਨ ਵਾਲਿਆਂ ਦੀ ਪਛਾਣ ਕੀਤੀ ਗਈ ਹੈ। ਦਿੱਲੀ ਪੁਲਿਸ ਨੂੰ ਫੋਰੈਂਸਿਕ ਟੀਮ ਨੇ ਪੂਰੀ ਜਾਣਕਾਰੀ ਸੌਂਪੀ ਹੈ। 26 ਜਨਵਰੀ ਨੂੰ ਲਾਲ ਕਿਲੇ ਦੇ ਅੰਦਰ ਹੋਏ ਹੰਗਾਮੇ ਨਾਲ ਸੰਬੰਧਿਤ ਹੰਗਾਮੇ ਦੇ ਚਿਹਰਿਆਂ ਦੀ ਪਛਾਣ ਕੀਤੀ ਗਈ। ਦਰਅਸਲ ਗੁਜਰਾਤ ਤੋਂ ਆਈ ਫੋਰੈਂਸਿਕ ਟੀਮ ਸਾਇੰਸ ਲੈਬੋਰਟਰੀ ਦੀ ਟੀਮ ਨੇ ਪ੍ਰਦਰਸ਼ਨਕਾਰੀਆਂ ਦੀਆਂ ਫੋਟੋਆਂ ਲਈਆਂ, ਅਤੇ ਵਿਸ਼ੇਸ਼ ਤਕਨੀਕ ਜਿਸ ਦੇ ਆਧਾਰ 'ਤੇ ਫਿਲਹਾਲ ਇਹ ਵੀਡੀਓ ਤਿਆਰ ਕੀਤੀ ਹੈ। ਵੀਡੀਓ ਇਕੱਤਰਿਤ ਕਰਨ ਤੋਂ ਬਾਅਦ, ਉਹਨਾਂ ਤਸਵੀਰਾਂ ਦੀ ਪਛਾਣ ਕਰਨ ਤੋਂ ਬਾਅਦ ਇਹ ਜਾਣਕਾਰੀ ਦਿੱਲੀ ਪੁਲਿਸ ਅਧਿਕਾਰੀਆਂ ਨੂੰ ਸੌਂਪੀ ਗਈ ਹੈ, ਜਿਸ ਦੇ ਆਧਾਰ 'ਤੇ ਇਹ ਕਾਰਵਾਈ ਹੁਣ ਫਿਲਹਾਲ ਕੀਤੀ ਜਾਵੇਗੀ। ਵੱਡਾ ਸਵਾਲ ਇਹ ਹੈ ਕਿ ਕਾਰਵਾਈ ਹੁਣ ਕਿਵੇਂ ਕੀਤੀ ਜਾਵੇਗੀ, ਇਹਨਾਂ ਲੋਕਾਂ ਨੂੰ ਕਿਵੇਂ ਲੱਭਿਆ ਜਾਵੇਗਾ, ਇੱਕ ਵੱਡਾ ਚੈਲੰਜ ਹੈ। ਵਾਕਈ ਧਰਨਿਆਂ ਦੇ ਵਿੱਚ ਹੋ ਸਕਦਾ ਕਿ ਇੰਟੈਲੀਜੈਂਸ ਦੇ ਕੁਝ ਬੰਦੇ ਵੀ ਜਾਣ ਸਿਵਲ ਡਰੈਸ ਦੇ ਵਿੱਚ, ਇਸ ਤਰ੍ਹਾਂ ਦੀਆਂ ਹਾਲਾਂਕਿ ਚੀਜ਼ਾਂ ਰਹਿੰਦੀਆਂ ਨੇ ਜਦੋਂ ਵੀ ਜਾਂਚ ਦਾ ਦਾਇਰਾ ਅੱਗੇ ਵੱਧਦਾ ਹੈਗਾ, ਜਾਂ ਫਿਰ ਸੰਬੰਧਿਤ ਸਟੇਟ ਦੇ ਵਸਨੀਕ ਜੋ ਵੀ ਜਿੱਥੋਂ ਤਾਲੁਕ ਰੱਖਦਾ ਉੱਥੇ ਦੇ ਪ੍ਰਸ਼ਾਸਨ ਨਾਲ ਵੀ ਤਾਲੁਕਾਤ ਬਿਠਾ ਕੇ ਗੱਲਬਾਤ ਕਰਕੇ ਵੀ ਪਛਾਣ ਤੋਂ ਬਾਅਦ ਗ੍ਰਿਫਤਾਰੀ ਸੰਭਵ ਹੁੰਦੀ ਹੈ। ਇਹਨਾਂ ਕੇਸਾਂ ਦੇ ਵਿੱਚ ਆਮ ਤੌਰ 'ਤੇ ਇਸ ਤਰ੍ਹਾਂ ਹੁੰਦਾ। ਪਰ ਦੂਜੇ ਪਾਸੇ ਹਾਲਾਂਕਿ ਸਟੇਜ 'ਤੇ ਰਹੇ ਨਿੱਕੂ ਹਮੇਸ਼ਾ ਹਰ ਵਕਤ
ਉੱਥੇ ਇਹਨਾਂ ਨੇ ਸੰਬੋਧਨ ਦਿੱਤਾ ਤੇ ਉਸ ਤੋਂ ਬਾਅਦ ਹਮੇਸ਼ਾ ਵਾਪਸ ਆਏ। ਪਰ ਇੱਥੇ ਤਾਜੁਬ ਇਸ ਗੱਲ ਦਾ ਹੈ ਕਿ ਨਿੱਕੂ ਦੀ ਤਸਵੀਰ ਜਿਹੜੀ ਹੈ ਇਸ ਵੀਡੀਓ ਦੇ ਵਿੱਚ ਆਖਰ ਕਿਉਂ ਕਿਉਂ ਆਖਰ ਇੰਦਰਜੀਤ ਨਿੱਕੂ ਨੂੰ ਇਹਦੇ 'ਚ ਸ਼ਾਮਿਲ ਕੀਤਾ ਗਿਆ। ਹੁਣ ਸਵਾਲ ਕਈ ਉੱਠਦੇ ਨੇ ਕਿ ਲਾਲ ਕਿਲਾ ਹਿੰਸਾ ਦੇ ਮਾਮਲੇ ਦੇ ਵਿੱਚ ਕਿ ਨਿੱਕੂ ਦੀ ਵੀ ਸ਼ਮੂਲੀਅਤ ਹੈ, ਇੰਦਰਜੀਤ ਜਿਹੜਾ ਨਿੱਕੂ ਹੈ ਗਾਇਕ ਹੈ ਕਿ ਵਾਕਈ ਉਹ ਵੀ ਕਿ ਲਾਲ ਕਿਲੇ 'ਤੇ ਪਹੁੰਚਿਆ, ਉਸਨੇ ਵੀ ਕੁਝ ਸਮਰਥਕ ਲੈ ਕੇ ਉੱਥੇ ਪਹੁੰਚ ਕਰਕੇ ਹੰਗਾਮਾ ਕਰਵਾਇਆ। ਹਾਲਾਂਕਿ ਅਸੀਂ ਇਹ ਨਹੀਂ ਕਹਿ ਰਹੇ, ਇਹ ਸਿਰਫ ਕਿਆਸ ਲਾ ਰਹੇ ਹਾਂ, ਕਿਉਂਕਿ ਜਿਹੜੀ ਥਿਊਰੀ ਤਿਆਰ ਕੀਤੀ ਹੈ ਫੋਰੈਂਸਿਕ ਟੀਮ ਨੇ, ਜਿਹੜੀ ਥਿਊਰੀ ਤਿਆਰ ਕੀਤੀ ਹੈ ਉਸ ਬਿਨਾਂ 'ਤੇ ਅਸੀਂ ਇੱਕ ਕਿਆਸ ਲਾ ਰਹੇ ਹਾਂ ਕਿ ਹਾਂ ਇਸ ਤਰ੍ਹਾਂ ਹੋ ਸਕਦਾ ਹੈ। ਪਰ ਵਾਕਈ ਉਹਨਾਂ ਦੀ ਤਸਵੀਰ ਨੂੰ ਪਾਉਣਾ ਇਹ ਇੱਕ ਵੱਡਾ ਸਵਾਲ ਹੈ। ਇਹਦਾ ਜਵਾਬ ਤਾਂ ਫੋਰੈਂਸਿਕ ਟੀਮ ਦੇ ਸਕਦੀ ਜਾਂ ਫਿਰ ਦਿੱਲੀ ਪੁਲਿਸ ਦੇ ਸਕਦੀ ਹੈ, ਪਰ ਯਕੀਨਨ ਇਹਨਾਂ ਤਮਾਮ ਚੀਜ਼ਾਂ ਤੋਂ ਬਾਅਦ ਕਿਤੇ ਨਾ ਕਿਤੇ ਹੁਣ ਇਹ ਲੱਗ ਰਿਹਾ ਹੈਗਾ ਕਿ ਜਿਹੜੀ ਜਾਂਚ ਹੈ ਉਹ ਕਿਤੇ ਨਾ ਕਿਤੇ ਕਾਫੀ ਲਚੀਲੀ ਰਹੀ ਹੈ। ਜੇ ਜਾਂਚ ਦਾ ਦਾਇਰਾ ਚੰਗਾ ਹੁੰਦਾ ਤਾਂ ਦੀਪ ਸਿੱਧੂ 15 ਦਿਨਾਂ ਬਾਅਦ ਜਾਂ ਫਿਰ 18 ਦਿਨਾਂ ਬਾਅਦ ਲਗਭਗ ਜੋ ਉਸਦੀ ਗ੍ਰਿਫਤਾਰੀ ਹੋਈ ਉਹ ਨਾ ਹੁੰਦੀ, ਉਹ ਪਹਿਲਾਂ ਹੀ ਗ੍ਰਿਫਤਾਰ ਹੋ ਗਿਆ ਹੁੰਦਾ। ਪਰ ਦੂਜੇ ਪਾਸੇ ਹੁਣ ਜਾਂਚ ਨੂੰ ਲੈ ਕੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਹੈ ਕਿ ਸਵਾਲ ਚੁੱਕੇ ਜਾਣ। ਅਤੇ ਚਾਹਾਂਗੇ ਉਹ ਤਸਵੀਰ ਤਾਂ ਦਿਖਾਈ ਜਾਵੇ ਜਿਹੜੀ ਹਾਲਾਂਕਿ ਫੋਰੈਂਸਿਕ ਟੀਮ ਨੇ ਜਾਰੀ ਕੀਤੀ ਹੈ, ਉਹ ਤਸਵੀਰ ਤਾਂ ਲਗਾਤਾਰ ਆਪਾਂ ਸਕਰੀਨ 'ਤੇ ਚਲਾਵਾਂਗੇ ਅਤੇ ਬਾਕੀ ਨਾਲ ਨਾਲ ਹੋਰ ਤਸਵੀਰਾਂ ਜ਼ਰੂਰ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਉਸ ਸਮੇਂ ਹੋਇਆ ਕੀ ਸੀ ਅਤੇ ਕਿੰਨਾ ਕੁ ਵੱਡਾ ਇਕੱਠ ਸੀ ਉਹਨਾਂ ਤਮਾਮ ਵਿਅਕਤੀਆਂ ਦੇ ਵਿੱਚੋਂ। ਇਹਨਾਂ ਕੁਝ ਸ਼ਖਸਾਂ ਦੀ ਤਸਵੀਰ ਦਾ ਆਉਣਾ ਵਾਕਈ ਤਾਜੁਬ ਹੈ। ਇਹ ਕਿਹੜੀ ਥਿਊਰੀ ਨਾਲ ਤਿਆਰ ਕੀਤਾ ਗਿਆ, ਪੂਰਾ ਖਾਕਾ ਇਹ ਸਮਝ ਤੋਂ ਪਰੇ ਹੈਗਾ। ਪਰ ਯਕੀਨਨ ਦੀਪ ਸਿੱਧੂ ਵਰਗੇ ਜਾਂ ਫਿਰ ਹੋਰ ਜਿਹੜੇ ਆਮ ਲੋਕ ਸਨ ਉੱਥੇ ਪਹੁੰਚੇ, ਪ੍ਰਦਰਸ਼ਨਕਾਰੀ ਵੀ ਸੀ, ਕਿਸਾਨ ਵੀ ਸੀ, ਤਮਾਮ ਤਰ੍ਹਾਂ ਦੇ ਤਬਕੇ ਉੱਥੇ ਸਨ। ਪਰ ਕਿ ਵਾਕਈ ਜਿਨ੍ਹਾਂ ਨੇ ਪੁਲਿਸ 'ਤੇ ਹਮਲਾ ਕੀਤਾ ਉਹਨਾਂ ਲੋਕਾਂ ਦੀ ਖਾਸ ਤੌਰ 'ਤੇ ਇਹ ਤਸਵੀਰਾਂ ਜਾਰੀ ਕੀਤੀ ਗਈਆਂ ਹਨ, ਇਸ ਤਰ੍ਹਾਂ ਦੇ ਅਣਗਿਣਤ ਸਵਾਲ ਨੇ ਜਿਨ੍ਹਾਂ ਦਾ ਜਵਾਬ ਜਿਹੜਾ ਦਿੱਲੀ ਪੁਲਿਸ ਦੇ ਸਕਦੀ ਹੈ ਜਾਂ ਫਿਰ ਫੋਰੈਂਸਿਕ ਟੀਮ ਜਿਨ੍ਹਾਂ ਨੇ ਇਹ ਵੀਡੀਓ ਤਿਆਰ ਕੀਤੀ ਹੈ। ਤੁਸੀਂ ਵੀ ਧਿਆਨ ਨਾਲ ਦੇਖ ਲਓ ਇਹ ਤਮਾਮ ਤਸਵੀਰਾਂ ਨੂੰ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਫਿਲਹਾਲ ਕਿਵੇਂ ਇਹਨਾਂ ਦੀ ਗ੍ਰਿਫਤਾਰੀ ਹੋਵੇਗੀ ਇਹ ਇੱਕ ਵੱਡਾ ਚੈਲੰਜ ਹੋਵੇਗਾ ਪੁਲਿਸ ਪ੍ਰਸ਼ਾਸਨ ਦੇ ਲਈ। ਲਗਾਤਾਰ ਤੁਹਾਨੂੰ ਅਸੀਂ ਵਿਖਾ ਰਹੇ ਹਾਂ ਵੱਡੀ ਖਬਰ ਅਤੇ ਤਸਵੀਰਾਂ ਦੇ ਨਾਲ ਲਾਲ ਕਿਲ੍ਹਾ ਹਿੰਸਾ ਦੇ ਮਾਮਲੇ ਦੇ ਵਿੱਚ। ਹਾਲਾਂਕਿ ਪੁਲਿਸ ਦੀ ਜਿਹੜੀ ਜਾਂਚ ਹੈ ਉਹ ਕਾਫੀ ਤਿੱਖੀ ਹੁੰਦੀ ਹੋਈ ਨਜ਼ਰ ਆ ਰਹੀ ਹੈ, ਪਰ ਸਵਾਲ ਇਹ ਹੈ ਕਿ ਹਾਲਾਂਕਿ ਕਈ ਕਿਸਾਨ ਨੇਤਾ ਵੀ ਇਹ ਸਵਾਲ ਚੁੱਕ ਰਹੇ ਨੇ ਕਿ ਕੋਈ ਬੇਕਸੂਰ ਨਾ ਇਸ ਪੂਰੇ ਮਾਮਲੇ ਦੇ ਵਿੱਚ ਰਗੜਿਆ ਜਾਵੇ। ਜਾਂਚ ਜਿਹੜੀ ਹੈ ਠੀਕ ਹੈ ਜੇ ਹੋ ਰਹੀ ਹੈ, ਸਹੀ ਦਿਸ਼ਾ ਦੇ ਵਿੱਚ ਹੋਏ, ਨਿਰਪੱਖ ਤਰੀਕੇ ਦੇ ਨਾਲ ਹੋਵੇ, ਕਿਸੇ ਬੇਕਸੂਰ ਦਾ ਨਾਮ ਨਹੀਂ ਆਉਣਾ ਚਾਹੀਦਾ, ਪਰ ਐਕਸ਼ਨ ਦੇ ਵਿੱਚ ਪੁਲਿਸ ਪ੍ਰਸ਼ਾਸਨ ਨਜ਼ਰ ਆ ਰਿਹਾ ਹੈਗਾ। ਸਵਾਲ ਇਸ ਗੱਲ ਨੂੰ ਲੈ ਕੇ ਹੈ ਕਿ ਵਾਕਈ ਪੂਰੇ ਜਿਹੜੇ ਪੈਰਾਮੀਟਰਸ ਹੁੰਦੇ ਨੇ ਜਾਂ ਫਿਰ ਨਿਰਪੱਖ ਤਰੀਕੇ ਦੇ ਨਾਲ ਇਹ ਪੂਰੀ ਜਾਂਚ ਤਿਆਰ ਕੀਤੀ ਗਈ ਜਾਂ ਫਿਰ ਖਾਨਾਪੁਰ 'ਤੇ, ਇਹ ਸਵਾਲ ਹੈ। ਫਿਲਹਾਲ ਇੰਨੇ ਵੱਡੇ ਇਕੱਠ 'ਚੋਂ ਸਵਾਲ ਇਹ ਹੈ ਕਿ ਇਹੀ ਲੋਕ ਕਿਉਂ, ਇਹਨਾਂ ਦੀ ਹੀ ਤਸਵੀਰ ਕਿਉਂ ਅਤੇ ਇੰਦਰਜੀਤ ਨਿੱਕੂ ਕੀ ਹੀ ਤਸਵੀਰ ਕਿਉਂ, ਇਹ ਤਮਾਮ ਸਵਾਲ ਨੇ ਜਿਨ੍ਹਾਂ ਦੇ ਜਵਾਬ ਜਿਹੜੇ ਹੈ ਉਹ ਫਿਲਹਾਲ ਪੁਲਿਸ ਪ੍ਰਸ਼ਾਸਨ ਹੀ ਦੇ ਸਕਦਾ ਹੈਗਾ। ਅਤੇ ਤੁਸੀਂ ਲਗਾਤਾਰ ਦੇਖਿਆ ਇਹਨਾਂ ਤਸਵੀਰਾਂ ਦਾ ਬਾਰ ਬਾਰ ਅਸੀਂ ਜ਼ਿਕਰ ਕਰ ਰਹੇ ਹਾਂ ਅਤੇ ਫਿਲਹਾਲ ਪੁਲਿਸ ਪ੍ਰਸ਼ਾਸਨ ਨੂੰ ਫਿਲਹਾਲ ਇਹ ਸੌਂਪੀ ਜਾਵੇਗੀ, ਉਸ ਤੋਂ ਬਾਅਦ ਵੇਖਣਾ ਹੋਵੇਗਾ ਕਿਵੇਂ ਗ੍ਰਿਫਤਾਰੀ ਹੁੰਦੀ ਹੈ। ਪਰ ਵੱਡਾ ਚੈਲੰਜ ਹੈ ਫੋਰੈਂਸਿਕ ਟੀਮ ਦੇ ਸਿਰ ਅਤੇ ਦਿੱਲੀ ਪੁਲਿਸ ਦੇ ਸਿਰ ਕਿ ਆਖਰ ਇਹਨਾਂ ਦਾ ਜਿਹੜਾ ਖਾਕਾ ਤਿਆਰ ਕੀਤਾ ਗਿਆ ਹੈ ਇਹਨਾਂ ਦੀ ਫਿਲਹਾਲ ਇਸ ਤੋਂ ਬਾਅਦ ਗ੍ਰਿਫਤਾਰੀ, ਅਤੇ ਅਹਿਮ ਚੀਜ਼ ਇਹ ਕਿ ਵਾਕਈ ਨਿਰਪੱਖ ਤਰੀਕੇ ਨਾਲ ਤਮਾਮ ਚੀਜ਼ਾਂ ਹੋਣ, ਕਿਸੇ ਬੇਕਸੂਰ ਦਾ ਨਾਮ ਇਹਦੇ 'ਚ ਨਾ ਆਵੇ, ਕਿਉਂਕਿ ਪ੍ਰਮਾਣਿਕਤਾ ਨੂੰ ਵੀ ਲੈ ਕੇ ਹੁਣ ਸਵਾਲ ਆਉਣ ਵਾਲੇ ਸਮੇਂ 'ਚ ਖੜ੍ਹੇ ਹੋ ਸਕਦੇ ਨੇ। ਸਤਿ ਸ਼੍ਰੀ ਅਕਾਲ ਜੀ।
ਪੰਜਾਬੀ ਟੀਵੀ ਜਜ਼ਬਾ ਕੁਝ ਬਦਲਣ ਦਾ।